ਮੌਸਮ ਚੇਂਜ ਹੋ ਰਿਹਾ ਹੈ, ਗਲੇ ਖਰਾਬ ਹੋ ਰਹੇ ਨੇ, ਜ਼ੁਕਾਮ ਹੋ ਰਿਹਾ ਹੈ। ਸੋ ਦਿਸ ਇਜ਼ ਹੈਲਦੀ ਹਰਬਲ ਟੀ। ਲੈਟ ਮੀ ਟੈਲ ਯੂ ਹਾਊ ਟੂ ਮੇਕ ਇਟ। ਇੱਕ ਗਲਾਸ ਪਾਣੀ, ਇੱਕ ਲੌਂਗ, ਫਿਰ ਉਹਨੂੰ ਪ੍ਰੈਸ ਕਰਕੇ ਵਿੱਚ ਪਾਣਾ ਹੈ। ਚੁਟਕੀ ਪਰ ਅਦਰਕ ਪਰ ਬਿਲਿਕਸ਼ ਕਰਕੇ, ਥੋੜੀ ਜੀ ਸੌਂਫ, ਦੈਨ ਦਾਲਚੀਨੀ, ਐਟ ਲਾਸਟ ਵੈਰੀ ਲਿਟਲ ਬਲੈਕ ਪੈਪਰ। ਹੁਣ ਇਹਨੂੰ 5 ਮਿੰਟ ਚੰਗੀ ਤਰ੍ਹਾਂ ਰਿੰਨ ਲਓ, ਫਿਰ ਗਲਾਸ 'ਚ ਛਾਣ ਲਓ ਐਂਡ ਯੂ ਕੈਨ ਡਰਿੰਕ ਇਟ ਲਾਈਕ ਟੀ। ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ।